जब उतरे पे होंगे कि कीड़ा हाँ कीड़ा काट जा मेरा थोड़ा मुंह फाहा जा बढ़ गया काट जा देखे नाले काट फड़ा गया नाले मत्थे नहीं लगेगा मैं गेट जी टंग गया क्या अपना की हाल है सत्री का लोटे माता लोटा आई गया तू है ठीक है पिंड से तेरी बाबू है नहीं हुए क्या मैं की हो गया कि चक लिया चक कर रहा गाँव में मैं हूं कड़ा लागिया भी काट बढ़ दा बंदा इतने टंग गया कोई इतने और की रहा देख रहा नाले तो अगला कह गया नाले भी फारे बना कम ही करके गए तो बड़ी दूर दड़ा फरीदकोट साद के आ गया इतने अच्छा ठीक है अपने घर का ही है कोई अच्छा ठीक है इतनी टंग गए और इतनी टंग गए तेरे छाले चल कोई नहीं होर सट्टा हाँ लोट है तू आ ही गया वाह मैं तो ऐसी डर बच गया नहीं ला वाह तेरे डर ना जो मैं कितने आया मैं तो कम कई करके आया अच्छा कोई पैया गल रहा गल रहा भैया जो हम गाहन जाएगा तो दस दू जो इतनी खड़ा रहेगा देख ले आ जा आ जा और ना बैठना की हो जुगा कोई मसले का हल हो जुगा की करिए फिर हम मेरी गल सुनो जो पैसे मांग दिया तो पैसे दे के परे करो तो यार गल पैसे दे तो है नहीं टेंशन तो आए हैं भी वो तलाक क्यों नहीं दे रही मैं ना तो सो तलाक देऊ क्यों है जो उन्हें तलाक ही देते हो तो खान ही मर जुगा खान मर जुगा ना लेना वो पैसे पिछे तो सारा कुछ करी जाती है जो इस घर आई सी तो जमीन करके जायदाद करके घर करके ही आई सी मिलिया नहीं हम किसी तरीके नाल तो लगेगी सारा कुछ यार दूजे दिन का गेड़ा हो गया कदे कोई आ जाता कदे कोई आ जाता दस अपने को दस पैसे धरे पे है सीधी जी गल कहे थी भी कोई गल नहीं जिन्ना हक बनता सौदा दे देंगे बस जिन्हें रुपया उन्होंने लगे बस उन्हें फड़ा देंगे उन्होंने ना हूँ की कहती वो माँ की कह के गई सी वो कहते 50 लाख रुपया तो जरा जमीन चो हिस्सा बनता वह आ की मतलब होया हाँ फिर उही तो मैं कहना रुपया नु तो हाँ करती सरपंच दे सामने हुण पैसे देने आ कि नहीं देने रुपया दोगे तुसी उहनां नू उही तो मैं सोची आ ना भी किवें हल करां पैसियां दा कमाल कर दें तुसी ना 50 लाख देगे आपां कित्थे पूरे आवांगे तुसी ठोक के तो गल करनी सरपंच नाल अच्छा कितना गलती उहदी है अपने इन्ना कुछ करके गई है तो हजे उहनूं जमीन चो अद्ध देगे तो पैसे भी देगे उहनूं गल पता की है मनिंदर जदों इक वारी विआह हो जांदा ना उदू बाद विच उह घर दी अद्धी मालकण बन जांदी हुंदी है उह तां मैनूं वी पता बस फिर पर गल इह ना गलती अपनी होवे तां हैं गलतियां सारियां होने कीतियां गलतियां गलतियां कौन देखदा अज कल तेरे सामने ही है सारा कुछ हैं अपने कोल तां सारे प्रूफ है फिर भी नहीं कोई अपनी गल मान रहा ओ यार हरेक बंदा आपां नूं गलत कहिंदा वी इन्हां ने तां आपदे कोलों जाण के प्रूफ बनाए आ ते जाण के घरों कढ़ी आ हुण आपां कल्ले कल्ले नूं प्रूफ थोड़ा दिंदे फिरांगे आपां आपदा घर देखणा ना कि लोकां पिछे लगणा ना लोक अपने घरे आ के सट के जाण कुछ ओ यार ओही तां गल आ हुण फस्ता मैं गया ना मां दा की गया माँ ने तो मैनूं कहता भी तू दूजा विआह करा ला ओहदे मगर लग गया बिना गल तों मैं हुण जिहड़ा समझाउंदी हुंदी सी समझाउंदी तां हुंदी सी पर हुण मैं दस की करां जदों हुण अपने दिमाग ते ठिकरा मुद्दा वज्जा सीगा जवाक दा लालच सी उदों फिर तुसीं गल इन्ने लमकाउणे का तो हुन्ने हो सिद्धी उहनां नूं कहो वी हां चल असीं दे दिंदे पैसे पैसे दे के परे करो ना तुहाडे कोल पैसे भी नहीं हैगे सारा कुछ पैसा पूसा सारा कुछ हैगा गल पैसा दी नहीं हैगी मैं भी इही गल सोच रिहा वी दोनों पासे रौले दे विच मैं इत्थों नहीं आया जांदा इक पासे इधर काले रौला इक पासे इहनां दा ਇਹਨਾਂ ਨੂੰ ਪੈਸੇ ਦੇ ਕੇ ਨਵੇੜ ਦਈਏ ਇਹ ਆਪਣਾ ਇਹਦਾ ਖਿਹੜਾ ਛੱਡ ਦੇਣਗੇ ਬਸ ਮੇਰੀ ਗੱਲ ਸੁਣੋ ਹੁਣ ਤੋਂ ਦੀ ਮਾਂ ਕਹਿੰਦੀ ਆ ਵੀ ਅਸੀਂ ਤਲਾਕ ਦਵਾ ਦਿੰਦੇ ਆ ਪੈਸੇ ਪੈਸੇ ਭਾਲ ਦੇ ਚੱਲ ਜ਼ਮੀਨ ਚ ਆਪਾਂ ਉਹਨਾਂ ਨਾਲ ਗੱਲ ਕਰ ਲਾਂਗੇ ਉਹ ਤਾਂ ਸਰਪੰਚ ਵੀ ਕਹਿ ਗਿਆ ਕਹਿੰਦਾ ਕੋਈ ਗੱਲ ਨਹੀਂ ਅਸੀਂ ਆਪ ਲਗਾਂਗੇ ਮੂਰੇ ਬਸ ਫਿਰ ਨਵੇੜੋ ਕਾਹ ਤੋਂ ਮਕਾਉਣੇ ਮਾਂ ਪਿੱਛੇ ਨਾ ਲੱਗੋ ਹਜੇ ਮੈਂ ਤੁਹਾਨੂੰ ਕਹਿਣੀ ਆ ਮਾਂ ਤਾਂ ਐਂ ਕਹਿੰਦੀ ਵੀ ਦੇਖ ਪੰਜੀ ਦਿੰਦੀ ਨਹੀਂ ਪਰ ਬਿਨਾ ਪੰਜੀ ਦਿੱਤੇ ਆਪਣਾ ਖੜਾ ਨਹੀਂ ਛੁੱਟਣਾ ਉਹ ਤਾਂ ਮੈਨੂੰ ਵੀ ਦੇਖੀ ਜਾਂਦਾ ਚੱਲ ਕੋਈ ਗੱਲ ਨਹੀਂ ਯਾਰ ਕਰਦਾ ਮੈਂ ਹੱਲ ਸਾਰੇ ਰਾਹ ਦਾ ਤੂੰ ਐਵੇਂ ਫਿਕਰ ਨਾ ਕਰ ਫਿਕਰ ਨਾ ਕਰਾਂ ਹੋਰ ਕੀ ਕਰਾਂ ਤੁਸੀਂ ਤਾਂ ਰਾਤ ਦੀ ਰੋਟੀ ਨਹੀਂ ਖਾਧੀ ਹੈਗੀ ਫਿਕਰ ਕਰਕੇ ਤੁਸੀਂ ਆਪ ਬਿਮਾਰ ਹੋ ਕੇ ਬੈਠ ਜਾਓਗੇ ਉਹ ਕੁਛ ਨਹੀਂ ਹੁੰਦਾ ਮੈਨੂੰ ਕੋਈ ਨਹੀਂ ਕਰ ਲੈਣਾ ਹੱਲ ਮੈਂ ਸਾਰੇ ਕਿਤੇ ਕਰ ਲੈਣਾ ਠੀਕ ਮੇਰੀ ਗੱਲ ਮੰਨੋ ਦੇ ਕੇ ਪੈਸੇ ਪਰੇ ਕਰੋ ਬਸ ਨਵੇੜੋ ਦੇ ਦੇਣਾ ਪੈਸੇ ਕੋਈ ਨਹੀਂ ਕਰ ਦਾਂਗਾ ਫੋਨ ਨਾਲੇ ਆਜ ਰੋਟੀ ਖਾ ਆ ਜਾ ਉੱਪਰ ਇੱਥੇ ਬਹਿ ਜਾ ਇਹ ਕਿਵੇਂ ਬਾਹਰ ਕੱਢ ਲਿਆ ਵੇ ਉਹ ਇਹਨਾਂ ਨੂੰ ਧੁੱਪ ਲਵਾਉਂਦੇ ਸੀ ਯਾਰ ਇਹਨਾਂ ਦੇ ਪਾਣੀ ਜਿਹਾ ਪੈ ਗਿਆ ਤਾਂ ਤੋਂ ਛੱਤ 'ਚ ਆਉਂਗੀ ਸੀ ਅੱਛਾ ਉਹ ਬਾਹਰ ਆ ਬਾਹਰ ਇਹਨਾਂ ਦੇ ਕਿਹੜਾ ਚੂਹੇ ਆ ਪਤੀ ਨਹੀਂ ਮੇਰੇ ਛੜ ਦਾ ਕਸਨੀ 'ਚ ਵੜ ਜੇ ਕੋਈ ਉਹ ਕੁਛ ਨਹੀਂ ਵੜਦਾ ਕਸਨੀ ਬੁੜਿਆਂ ਦੇ ਆ ਹੋਰ ਫਿਰ ਹੋ ਠੀਕ ਆ ਤੂੰ ਦੱਸ ਪਿੰਡ ਸੁੱਖ ਸ਼ਾਂਤੀ ਸੀ ਜਮਾ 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 ਦੀਵਾਲੀ ਵਧੀਆ ਰਹੀ ਦੀਵਾਲੀ ਕਿਹਦੇ ਲਾ ਕੇ ਦੋ ਪੈਗ ਪੈ ਗਿਆ ਮੈਂ ਹੁਣ ਕੀ ਘਰੂੰਡੀ ਤੇ ਬੈਠਣਾ ਦੀ ਪੈਸੇ ਪੈਣਗੇ ਮੈਨੂੰ ਨਹੀਂ ਘਰੂੰਡੀ ਦੇ ਤਾਂ ਨਹੀਂ ਬੈਠਣੇ ਮੈਂ ਕੀ ਆ ਕਿਸੇ ਨਾਲ ਬੋਲ ਚਾਲ ਕਰ ਲੈਣਾ ਤੂੰ ਆਏ ਨਾ ਆਪਾਂ ਨੂੰ ਲੋੜ ਨਹੀਂ ਪੈਣਾ ਨਹੀਂ ਯਾਰ ਇਹ ਆਪਾਂ ਬੋਲ ਚਾਲ ਹੁਣ ਜਿੱਥੇ ਹੈਗੀ ਉੱਥੇ ਹੀ ਰਹੂ ਠੀਕ ਆ ਹਾਂ ਨਹੀਂ ਹਾਂ ਜਵਾਕ ਆ ਜਵਾਕ ਗਏ ਵੇ ਆ ਤੂੰ ਵੀ ਮਾਰਿਆ ਪੁੱਤਾ ਦੂਏ ਦਿਨ ਇਹਦੇ ਨਾਲ ਤੋੜ ਕੀ ਰੱਖਣਾ ਹਾਸੀ ਨਹੀਂ ਪਰ ਉਹਦੀ ਮਾਂ ਢਿੱਲੀ ਹੋ ਗਈ ਸੀ ਇੱਕ ਭਰਾ ਦੇ ਹੱਥ 'ਚ ਫੜਾਕਾ ਚੱਲ ਗਿਆ ਅੱਛਾ ਇਹ ਜਾਂ ਕੀ ਕਰਦਾ ਸੀ
चल ताई तो उठे तोड़ जवाक तोड़ते जिथे मैं थोन तोड़ कहती जाती उठे तो जाया हां मैं भाई फोन क्यों ला रहा डट डट कर अपनी चौंक च दुकान नहीं होना है ਹੁਣ ਕਿੱਧਰ ਕਰਤੀ ਉਹ ਤੇ ਉੱਥੇ ਸੀ ਪੁਰਾਣੇ ਬੱਸ ਛੱਡੇ ਲਵੇ ਜਾ ਪਹੁੰਚਿਆ ਉਹ ਅੱਛਾ ਦੇਖ ਲਾ 20 ਦਿਨਾਂ ਜੀ ਬਦਲ ਗਿਆ ਹੈ ਬਦਲ ਗਿਆ ਉਹ ਮੈਂ ਤੈਨੂੰ ਐਂ ਕਹਿੰਦੀ ਮਾਂ ਜੇ ਹੁਣ ਜਾਏਗਾ ਫੋਨ ਬੰਦ ਕਰਕੇ ਜਾਈਆ ਉਹਦਾ ਚੱਲ ਕੋਈ ਨਹੀਂ ਉਹਦਾ ਨੰਬਰ ਹੈਗਾ ਹੁਣ ਤਾਂ ਉਹਦਾ ਨਾ ਹੋ ਤੇ ਮੈਂ ਐਂ ਗੱਲ ਕਹਿੰਦਾ ਦੀ ਵੀ ਮੈਂ ਸਾਰੀ ਗੱਲਬਾਤ ਕਰਿਆ ਬੰਦਿਆਂ ਨਾਲ ਵੀ ਕਰਿਆ ਵਕੀਲ ਬੱਪੇ ਨਾਲ ਵੀ ਕਰਿਆ ਆ ਅੱਛਾ ਵੀ ਮੁਲਾਕਾਤ ਕਰਨੀ ਆਪਾਂ ਨੇ ਕੀ ਕਰਨ ਵਾਲਾ ਮੁਲਾਕਾਤ ਤਾਂ ਫਿਰ ਕੱਲ ਨੂੰ ਵੀਰਵਾਰ ਆ ਕੱਲ ਨੂੰ ਕਰਾ ਦੇਣਗੇ ਹੈ ਕੱਲ ਨੂੰ ਕਰਾ ਦੇਣਗੇ ਵੀਰਵਾਰ ਆ ਕੱਲ ਨੂੰ ਹਾਂ ਉਹ ਦੇਖ ਲਈ ਜੇ ਕੱਲ ਨੂੰ ਕਰਨੀ ਆ ਕੱਲ ਨੂੰ ਵਗ ਚੱਲਾਂਗੇ ਵੀ ਜਿੱਦੇ ਕਹਿਣ ਦਾ ਭਾਵ ਤੈਨੂੰ ਲੋਟ ਲੱਗਿਆ ਉੱਥੇ ਕਿਹੜਾ ਆਪਦੇ ਹੱਥ ਯਾਰ ਉਹਦਾ ਉਹਦਾ ਬਗਾਨੇ ਹੱਥ ਡੋਰਾ ਤੇ ਪੰਜਾ ਸਿੱਕਾ ਮੜ ਜਾ ਰੱਖੀ ਲਵੇ ਲੋੜ ਪੈ ਜਾਂਦੀ ਹੈਗਾ ਸਾਰਾ ਕੁਝ ਹੱਲ ਆਈ ਤਾਂ ਮੈਂ ਵੀ ਲਿਆ ਇਹ ਜੀ ਗੱਲ ਨਹੀਂ ਮੈਂ ਕਿਤੇ ਉਹੀ ਨਹੀਂ ਕਰਿਆ ਫਿਰਦਾ ਆਏ ਤਾਂ ਮੈਂ ਤੈਨੂੰ ਦੱਸਦਾ ਉਹਨਾਂ ਦਾ ਵੀ ਜੇਲ੍ਹ 'ਚ ਬੰਦਾ ਪੱਟਿਆ ਸੀ ਇੱਕ ਮੈਂ ਅੱਛਾ ਹੈ ਉਹਨੂੰ ਚਾਹ ਪਾਣੀ ਕਰਤਾ ਸੀ ਇੱਕ ਦੇ ਆਇਆ ਸੀ ਬੋਤਲ ਉਹਨੂੰ ਅੰਗਰੇਜ਼ੀ ਦੀ ਬੱਸ ਫਿਰ ਤਾਂ ਉਹ ਕਹਿੰਦਾ ਜੀ ਵੀ ਕੋਈ ਗੱਲ ਨਹੀਂ ਜੇ 10 20 ਮਿੰਟ ਤਾਂ ਉਹ ਵੀ ਮਿਲਣਾ ਹੋਵੇ ਜੇ ਮੈਂ ਪੱਜ ਜਾਣਾ ਹੋਵੇ ਐਂ ਵੀ ਕਹਿੰਦਾ ਮਿਲਾ ਦੂੰ ਉਹ ਵੀਰਵਾਰ ਦਾ ਦਿਨ ਪੱਕਾ ਹੁੰਦਾ ਉਹਦੇ ਸਾਰਿਆਂ ਨੂੰ ਮਿਲਾਉਂਦੇ ਆ ਘਰਦਿਆਂ ਨਾਲ ਅੱਛਾ ਮੁਲਾਕਾਤ ਦਾ ਦਿਨ ਹੁੰਦਾ ਵੀਰਵਾਰ ਦਾ ਠੀਕ ਹੈ ਇਹ ਨਾ ਵਗ ਜਾਣ ਕਿਤੇ ਮੇਰੇ ਸਾਲੇ ਉੱਤੇ ਓਏ ਕਿੱਥੇ ਜਾਂਦੇ ਆ ਯਾਰ ਇਹ ਜਾਣ ਵਾਲੇ ਹੁੰਦੇ ਤਾਂ ਕਢਾਈ ਲਿਆਉਂਦੇ ਇਹਨੂੰ ਇਹ ਵੀ ਗੱਲ ਹੈ ਇਹਦੇ ਵਿਚਾਰੇ ਦਾ ਕਿੱਥੇ ਉਹਦਾ ਇਹਨਾਂ ਤੋਂ ਤਾਂ ਆਪੇ ਨਹੀਂ ਲਿਬੜੀ ਨਹੀਂ ਪੂੰਜੀ ਦੀ ਸਹੀ ਗੱਲ ਹੈ ਸੁੰਘਿਆ ਮਾੜਾ ਮੋਟਾ ਮੂੰਹ ਤੇ ਤੇਰੀ ਲਾਡੀ ਕਾ ਕੋਈ ਨਹੀਂ ਕੋਈ ਗੱਲ ਨਹੀਂ ਸੀੜੀ ਐ ਵਿੱਚ ਤਿਆਰ ਆ ਗਿਆ ਅੱਛਾ ਇਹਦਾ ਕੋਈ ਨਾ ਕੋਈ ਲਾਡੀ ਬੋਲਿਆ ਤੇ ਨਾ ਕੋਈ ਮਨਿੰਦਰ ਬੋਲੀ ਆ ਨਾ ਹੀ ਉਹਦੀ ਮਾਂ ਬੋਲੀ ਆ ਹਜੇ ਤੱਕ ਕੋਈ ਡੱਬਾ ਦੇਣ ਵਾਂ ਨਹੀਂ ਜਾਇਆ ਹੁੰਦਾ ਦੀਵਾਲੀ ਨੂੰ ਹੋਰ ਗੋਲੀਆਂ ਚੱਲਣ ਨੂੰ ਖੜੀਆਂ ਮਠਿਆਈਆਂ ਵੰਡਦੇ ਓਏ ਐ ਨਹੀਂ ਹੁੰਦਾ ਹੁੰਦਾ ਮਿੱਠ ਤੇ ਪਿਆਰ ਨਾਲ ਲੁੱਟੀਦਾ ਹੁੰਦਾ ਕਿਸੇ ਨੂੰ ਬੋਲਿਆ ਪਹਿਲਾਂ ਟਾਈਮ ਰਿਹਾ ਲੜਕੇ ਤਾਂ ਮੇਰੇ ਸੜ ਦਾ ਮੂੰਹ ਮੋਟੇ ਹੁੰਦੇ ਨੇ ਮਿੱਠਾ ਪਿਆਰਾ ਰਹੇਗਾ ਨਾਲੇ ਤਾਂ ਦੁੱਗਣਾ ਅਗਲਾ ਖੁਸ਼ ਹੋ ਕੇ ਹੀ ਲਟਾਊ ਨਾਲੇ ਅਗਲੇ ਨੂੰ ਅਗਲੇ ਢਿੱਡ 'ਚ ਵੜ ਜਾਗਾ ਓਏ ਯਾਰ ਫੁੱਪੜਾਕਾਂ ਵਾਲਿਆਂ ਐ ਗੱਲਾਂ ਕਰਦਾ ਯਾਰ ਉਹ ਪਾਣੀ ਦਾ ਗਲਾਸ ਨਹੀਂ ਪੀਂਦੇ ਹੁਣ ਆਪਣਾ ਫੜਾਗਾ अंदर लावांगे बस सुक गए हुण अंदर ला दे इत्थे तां धुप लगदी आ जिहा मौसम आया नहीं धुप वाला हुण कड़ा पोह मांगा जरा दारू पीऊ मे दारू तेन मही लिया इन्हना नहीं जाना कोई नी दारू इधर छिड़ते गीजर चाड़े जवाब तक सुट परे लग्या रहन दे गां फिर उन्हें वकील नाल टकराता भी जिहड़ा किकर है जिथे मतलब ओहदे एड़ ते एड़दी है बंदा कोई ओह कहिंदा कोई गल नहीं जी तैनूं मैं गल होर दस्सदा उपर इक हां तेरे वाली नूंह दी गल देख ला हां मैनूं कहिंदी ऐ कर ਜਿਹੜਾ ਆਪਣਾ ਲਾਡੀ ਨਾਲ ਕੇਸ ਚੱਲਦਾ ਜ਼ਮੀਨ ਵਾਲਾ ਉਹ ਤਾਂ ਕਹਿੰਦੀ ਤੂੰ ਵਾਪਸ ਲੈ ਲਾ ਕੌਣ ਕਹਿੰਦੀ ਅਨੂ ਤੇਰੀ ਹਰਪ੍ਰੀਤ ਹਾਏ ਬੱਬੂ ਮੇਰੇ ਛਾਲੇ ਪਤਾ ਨਹੀਂ ਕਹੇ ਜੀ ਮਿੱਟੀ ਦੇ ਬਣੇ ਹੋਏ ਨੇ ਦਿਮਾਗ 'ਚ ਖਾਨੇ ਕਿਉਂ ਨਹੀਂ ਪੈਂਦੀ ਗੱਲ ਤੁਹਾਡੇ ਜਿਹੜੀ ਮੈਂ ਕਹਿਣਾ ਆਹੋ ਕਹਿੰਦੇ ਕਿ ਉਹ ਆਪਣੇ ਤੋਂ ਕੁੜੀ ਨਾਲ ਲੈ ਜਾਣ ਤੇ ਕਿ ਤੂੰ ਸਿੰਦਰਪਾਲ ਤੇ ਕਰਦੇ ਕੇਸ ਉਹਦੇ ਨਾਲ ਮੈਂ ਕਰੂੰ ਮਾਨਹਾਨ ਦਾ ਕੇਸ ਕਰੂੰ ਮੈਨੂੰ ਪੁੱਠਾ ਬੋਲਦੀ ਮੈਂ ਮਾਨਹਾਨ ਦਾ ਕੇਸ ਕਰੂੰ ਤੇ ਬਾਕੀ ਆਇਆ ਨਾ ਜਮਾਨਤੋਂ ਵਿੱਚ ਨਹੀਂ ਨਾ ਕਿਤੇ ਪਤਾ ਦਾ ਕੇਸ ਕਰਨਾ ਇਹ ਆਪਣਾ ਜ਼ਮੀਨ ਦਾ ਚੱਲੀ ਜਾਂਦਾ ਹੈ ਇਹਦਾ ਕਿਸੇ ਨੂੰ ਕੰਨ ਭਰੇ ਹੋਏ ਨੇ ਇਹਦੇ ਐ ਨਹੀਂ ਪਤਾ ਪੇਕਿਆਂ ਨੇ ਕਹਿਤਾ ਹੋਵੇ ਕੁਛ ਤੁਸੀਂ ਕਾਹਨੂੰ ਕੇਸਾਂ 'ਚ ਪੈਂਦੇ ਹੋ ਝਗੜਿਆਂ 'ਚ ਪੈਂਦੇ ਹੋ ਉਮਰਾਂ ਲੰਘ ਜਾਣਗੀਆਂ ਕੋਈ ਨਾ ਕਾਲਿਆ ਤੂੰ ਜਿੰਨਾ ਚਿਰ ਮੈਂ ਤੇਰੇ ਨਾਲ ਆ ਮੋਢੇ ਨਾਲ ਮੋਢਾ ਲਾ ਕੇ ਖੜਿਆ ਤੂੰ ਅੰਡਰੀ ਯਾਰ ਆਪਾਂ ਐ ਸਮਝ ਲਾਂਗੇ ਅੱਧਾ ਕਿੱਲਾ ਘੱਟ ਆ ਗਿਆ 4 ਰੁਪਏ ਧੱਕ ਦਿਆਂਗੇ ਕਿੱਲਾ ਪੂਰਾ ਹੀ ਲਾਵਾਂਗੇ ਅੱਧਾ ਕਿੱਲਾ ਘੱਟਦਾ ਕੀ ਮਤਲਬ ਉਹ ਨਹੀਂ ਆਇਆ ਕਿਹੜਾ ਵੀ ਪੈਸੇ ਢੇਲੇ ਧੱਕ ਦਿਆਂਗੇ ਵਕੀਲ ਨੂੰ ਉਹੀ ਤਾਂ ਗੱਲ ਐ ਉਹੀ ਗੱਲ ਐ ਪੈਸੇ ਨਾਲ ਕੰਮ ਹੋਊਗਾ ਜਿੰਨਾ ਚਿਰ ਮੈਂ ਬੈਠਾ ਕਾਚ ਦੀ ਦਿੱਖਤ ਨਾ ਮੰਨ ਜਮਾ ਪਵਾ ਨਾ ਕਰ ਜਿੰਨਾ ਚਿਰ ਮੈਂ ਆ ਬਾ ਠੀਕ ਐ ਚੱਲ ਮੈਂ ਲਿਆਉਣਾ ਚਾਹ ਕਰਕੇ ਘੁੱਟ ਆ ਜਾ ਨਹੀਂ ਅੰਦਰ ਹੀ ਆ ਜਾ ਮਤਾ ਕਿ ਅੰਦਰ ਹੀ ਆਉਣਾ ਸਭ ਕੀੜੀਆਂ ਜਾਂ ਲੱਗ ਗਿਆ ਲੜਨ ਧੁੱਪੇ ਡਾ ਤੇ ਝੋਫੇ ਤੇ ਤਾਂ ਮੇਰੇ ਛਾਲੇ ਖੰਡੇ ਤਾਂ ਪਏ ਨੇ ਭਰਾ ਕਬਾੜ ਨੂੰ ਚੁਕਾ ਦੋ ਕਾਹਨੂੰ ਇੱਥੇ ਰੱਖਿਆ ਕਬਾੜ ਤੁਸੀਂ ਇੱਥੇ ਦੱਸ ਮਨਿੰਦਰ ਲਿਆ ਧਨੀਆ ਤੋੜਿਆ ਨਹੀਂ ਹਲੇ ਨਾ ਤੋੜਿਆ ਨਹੀਂ ਹੈਗਾ ਮੈਂ ਤਾਂ ਕੀ ਗੱਲ ਹੋ ਗਈ ਐ ਉਦਾਸ ਜੀ ਬੈਠੀ ਮੈਨੂੰ ਤਾਂ ਹੋਰ ਹੀ ਫਿਕਰ ਜੀ ਲੱਗੀ ਪਈ ਆ ਸਮਝ ਹੀ ਨਹੀਂ ਲੱਗਦਾ ਨਾ ਕਿਸੇ ਕੰਮ 'ਚ ਚਿੱਤ ਲੱਗਦਾ ਮੇਰਾ
ਗੱਲ ਕੀ ਹੋ ਗਈ ਮੈਨੂੰ ਗੱਲ ਦੱਸ ਪਹਿਲਾਂ। ਗੱਲਾਂ ਦੀ ਤੁਹਾਨੂੰ ਪਤਾ ਹੀ ਆ, ਹੁਣ ਕੱਲ ਕੀ ਕੁਛ ਹੋ ਕੇ ਹਟਿਆ ਹੈ। ਉਹ ਬੁਲਬੁਲ ਦੀ ਮਾਂ ਆਈ ਸੀ, ਨਾਲ ਸਰਪੰਚ ਨੂੰ ਚੱਕੀ ਫਿਰਦੀ ਸੀ। ਲੈ ਦੱਸ, ਕਹਿੰਦੀ 50 ਲੱਖ ਰੁਪਇਆ ਚਾਹੀਦਾ, ਨਾਲ ਜ਼ਮੀਨ ਚ ਵੱਧ ਚਾਹੀਦਾ। ਵੀ ਸ਼ਰਮ ਹੀ ਲਈ ਪਈ ਆ ਲੋਕਾਂ ਦੀ ਹੈ। ਓਹੋ ਮਨਿੰਦਰ, ਤੂੰ ਕਾਹਨੂੰ ਫਿਕਰ ਕਰਦੀ ਹੈ? ਜੇ ਉਹਨਾਂ ਨੇ ਪੈਸੇ ਮੰਗ ਲਏ, ਆਪਾਂ ਨੇ ਕਿਹੜਾ ਫਿਰ ਉਹਨਾਂ ਦੀ ਥੇੜੀ ਤੇ ਧਰਤੇ ਪੈਸੇ? ਇਹੀ ਤਾਂ 100 ਫਿਰਦੀ ਆ ਕੁੱਤੀ ਦੀ। ਤੁਹਾਨੂੰ ਪਤਾ ਨਹੀਂ ਉਹਨਾਂ ਦਾ ਵੀ ਕਿਹੋ ਜਿਹੇ ਨੇ ਉਹ ਬੰਦੇ। ਤੁਹਾਨੂੰ ਪਤਾ ਜੇ ਅਸੀਂ ਨਾ ਪੈਸੇ ਦਿੱਤੇ ਤਾਂ ਕੋਰਟ ਕਚਹਿਰੀਆਂ ਤੱਕ ਜਾਣਗੇ। ਸਾਡਾ ਤਾਂ ਪਹਿਲਾਂ ਹੀ ਇੱਕ ਕੇਸ ਆ, ਕਾਲੇ ਨਾ ਰੱਖਿਓ ਉਹੀ ਲੋਟ ਆਉਂਦਾ, ਹੁਣ ਉਹ ਧੋਏ ਫਿਰਦੇ ਸਾਡੇ ਪਿੱਛੇ। ਫਿਰ ਉਹ ਕਿਹੜਾ, ਤੁਹਾਨੂੰ ਇਕੱਲਿਆਂ ਨੂੰ ਨਹੀਂ ਕੋਰਟ ਕਚਹਿਰੀ 'ਚ ਜਾਣਾ ਪੈਂਦਾ? ਉਹ ਵੀ ਤਾਂ ਨਾਲ ਹੀ ਜਾਣਗੇ, ਨਾਲੇ ਜਾਣਗੇ ਕੋਰਟ ਕਚਹਿਰੀ 'ਚ ਕਿਹੜਾ ਮੂੰਹ ਲੈ ਕੇ ਜਾਣਗੇ। ਤੁਹਾਡੀ ਕਿਹੜਾ ਕੋਈ ਗਲਤੀ ਹੈ? ਗਲਤੀਆਂ ਤਾਂ ਸਾਰੀਆਂ ਉਹਨਾਂ ਦੀਆਂ ਨੇ, ਜੱਜ ਵੀ ਕਿਸੇ ਨਾ ਕਿਸੇ ਸਬੂਤ ਦੀ ਗੱਲ ਕਰਦਾ ਹੁੰਦਾ। ਮੇਰੀ ਗੱਲ ਸੁਣੋਦੀ, ਜਿੱਡੇ ਉਹ ਚਲਾਕ ਆ ਨਾ, ਸਬੂਤ ਆਪਦੇ ਕੋਲੋਂ ਹੀ ਬਣਾ ਲੈਣਗੇ ਉਹ। ਬਥੇਰਾ ਕੁਝ ਕਰਦੀ ਰਹੀ ਹੈ ਇੱਥੇ, ਮੈਨੂੰ ਹੀ ਪਤਾ ਵੀ ਮੈਂ ਉਹਨੂੰ ਕਿਵੇਂ ਝੱਲਿਆ ਹੈਗਾ। ਸਭ ਜਾਣਦੀ ਆ, ਮੈਨੂੰ ਵੀ ਉਹਨਾਂ ਦੀ ਕਰਤੂਤਾਂ ਨਾਲ ਕੱਲ ਹੀ ਪਤਾ ਲੱਗਿਆ। ਜਾਂਦੀ ਤੀ ਜਦੋਂ ਦੇਖਦੀ ਬੁੜਬੁੜ ਕਰਦੀ ਜਾਂਦੀ ਤੀ। ਜਿਹੜੀ ਬੁਲਬੁਲ ਦੀ ਮਾਂ ਨਾ, ਉਹ ਵਾਲੀ ਤੇਜ਼ ਹੈ। ਮੈਨੂੰ ਤਾਂ ਐ ਲੱਗਦਾ ਉਹੀ ਨੀ ਬੁਲਬੁਲ ਦੇ ਪੈਰ ਲੱਗਣ ਦਿੰਦੀ, ਠੱਗਣੀ ਆ ਉਹ ਸਿਰੇ ਦੀ। ਠੱਗਦਾ ਸਾਰੀ ਆ, ਆ ਬੁਲਬੁਲ ਵੀ ਆ, ਜਿਹੜਾ ਨਾਲ ਉਹ ਫਿਰਦਾ ਹੁੰਦਾ ਸੀਰੀ ਜਾ ਉਹ ਵੀ ਹੈ। ਆ ਸਾਰਾ ਕੁਝ ਕੀਤਾ ਕਰਾਇਆ ਤੇ ਨਾ ਸਾਰਿਆਂ ਦਾ ਰਲ ਕੇ ਹੀ ਆ। ਇਹ ਇੱਥੇ ਲੁੱਟਣੀ ਆਏ ਸੀ, ਬਸ ਉਹ ਲੁੱਟਿਆ ਨਹੀਂ ਗਿਆ। ਹੁਣ ਇਹਨਾਂ ਨੂੰ ਐ ਵੀ ਉਵੇਂ ਲੁੱਟੇਗਾ ਤੇ ਅਸੀਂ ਇਸ ਤਰੀਕੇ ਨਾਲ ਲੁੱਟ ਲਗੇ। ਫਿਰ ਹੁਣ ਉਹਨਾਂ ਨੂੰ ਆਪਾਂ ਲਈ ਕੀ ਬੈਠੇ ਹੋ ਰਹੇ ਐ ਤਾਂ ਦੱਸ ਦੇ ਮੈਨੂੰ। ਗੱਲ ਇਹ ਹੈ ਨਾ, ਨਿੱਤ ਦਾ ਕਲੇਸ਼ ਮਾੜਾ ਹੁੰਦਾ ਘਰੇ। ਅੱਛਾ, ਇੱਕ ਗੱਲ ਜਾਂਦੀ ਆ ਤੇ ਦੂਜੀ ਆ ਕੇ ਮੁਸੀਬਤ ਖੜੀ ਹੋ ਜਾਂਦੀ ਆ। ਪਹਿਲਾਂ ਤਾਂ ਕਾਲੇ ਤਾਂ ਨਹੀਂ ਕੰਮ ਲੋਟ ਆ ਜਾਂਦਾ, ਉੱਤੋਂ ਹੁਣ ਇਹ ਸਾਡੇ ਪਿੱਛੇ ਮਗਰ ਫੇਰ ਪੈ ਗਏ। ਪਤਾ ਕੀ ਚੱਕਰ ਹੈ, ਲੋਕ ਡਰਦਿਆਂ ਨੂੰ ਡਰਾਉਂਦੇ ਨੇ। ਤੁਸੀਂ ਡੰਡਾ ਖਿੱਚ ਲਓ, ਮਜਾਲਾ ਮੁੜ ਕੇ ਇੱਥੇ ਪੈਰ ਧਰ ਦੇਣ। ਨਾਲੇ ਮੈਨੂੰ ਤਾਂ ਐ ਲੱਗਦਾ ਤੂੰ ਕਹੇਂਗੀ ਕਹੀਆਂ ਗੱਲਾਂ ਕਰਦੀ ਐ। ਉਹਦੀ ਮਾਂ ਕਣੀ ਦੇਖ ਕੇ ਤੇ ਜਿਵੇਂ ਤੂੰ ਦੱਸਦੀ ਆ ਬੁਲਬੁਲ ਦੀਆਂ ਗੱਲਾਂ ਜੀਆਂ, ਇਹਨਾਂ ਦਾ ਤਾਂ ਗਰੁੱਪ ਬਣਿਆ ਹੋਣਾ। ਕਦੇ ਇੱਥੇ ਵਿਆਹ ਕਰਾ ਲਿਆ, ਕਦੇ ਉੱਥੇ ਵਿਆਹ ਕਰਾ ਲਿਆ। ਜਿੱਥੇ ਜਾਂਦੀਆਂ ਨੇ ਅਗਲੇ ਲੁੱਟ ਕੇ ਲੈ ਕੇ ਆ ਜਾਂਦੀਆਂ ਨੇ, ਦੁਬਾਰੇ ਦੂਸਰੀ ਥਾਂ ਫੇਰ ਸਮਾਨ ਧਰ ਲੈਂਦੀਆਂ ਨੇ। ਤੁਸੀਂ ਇਹਨਾਂ ਤੋਂ ਨਾ ਡਰੋ। ਮੈਨੂੰ ਤਾਂ ਆਪ ਐਂ ਲੱਗਦਾ, ਨਾਲ ਤੁਸੀਂ ਦੇਖ ਐਂ ਦੇਖਦੀ ਇੱਥੇ ਆਉਂਦੀ ਆ, ਪੈਸਿਆਂ ਦੀ ਗੱਲ ਕਰਦੀ ਆ ਹਨਾ। ਤੇ ਪਰ ਕਦੇ ਐ ਨਹੀਂ ਕਿਹਾ ਵੀ ਮੇਰੀ ਕੁੜੀ ਇੱਥੇ ਤੇ ਮੇਰੀ ਕੁੜੀ ਮੈਨੂੰ ਦੇ ਦਿਓ। ਆਪਦੀ ਕੁੜੀ ਦਾ ਤਾਂ ਮੋਹ ਹੀ ਨਹੀਂ ਹੈਗਾ, ਬਸ ਕੱਲਾ ਪੈਸੇ ਹੀ ਰਹਿ ਗਿਆ ਦੁਨੀਆ ਤੇ। ਨਹੀਂ, ਜਿਹੜੀ ਗਾਹਾਂ ਦੀ ਬੁਲਬੁਲ ਦੀ ਮਾਂ ਐ ਉਹਨੂੰ ਕਿਹੜਾ ਵੀ ਮੈਂ ਮੇਰੀ ਕੁੜੀ ਦਾ ਘਰ ਬਸਾਦਾ? ਉਹ ਤਾਂ ਆਪ ਛੇਤੀ ਆਇਆ ਵੀ ਗੱਦ ਨੇ ਮੈਨੂੰ ਗਿਣ ਕੇ ਮੇਰੇ ਥੇੜੀ ਤੇ ਪੈਸੇ ਧਰ ਦੇਣ। ਉਹਨੇ ਕਦੇ ਸੋਚਿਆ ਵੀ ਚੱਲ ਭਾਈ ਜਿਹੜਾ ਕੁਛ ਹੋਣਾ ਤੀ ਹੋ ਗਿਆ, ਮੇਰੀ ਧੀ ਤੋਂ ਗਲਤੀ ਹੋ ਗਈ, ਉਹਨੂੰ ਮਾਫ ਕਰ ਦਿਓ, ਅੱਗੇ ਤੋਂ ਇਹ ਜਿਹਾ ਕੰਮ ਨਹੀਂ ਕਰੂਗੀ, ਵੀ ਤੁਸੀਂ ਇਹਨੂੰ ਬਸਾਓ ਜਿਵੇਂ ਮਰਜ਼ੀ ਬਸਾਓ। ਮੈਂ ਤਾਂ ਨਾ ਮਸਾਂ ਕਹਿੜਾ ਛੜਾਇਆ ਬੁਲਬੁਲ ਤੋਂ, ਮੈਨੂੰ ਪਤਾ ਜਿੰਨਾ ਟਾਈਮ ਉਹ ਇੱਥੇ ਸੀ ਤੇ ਮੈਂ ਆਪਦੇ ਦਿਨ ਕਿਵੇਂ ਕੱਢਦੀ ਸੀ। ਮੈਂ ਤਾਂ ਕਹਿੰਦੀ ਹੁਣ ਬਸ ਉਹ ਦਿਸੇ ਨਾ ਮੈਨੂੰ ਕਦੇ ਵੀ, ਬਸ ਆਹ ਸਾਰਾ ਕੁਝ ਨਿਬੜ ਜੇ। ਚੱਲ ਤੂੰ ਨਾ ਫਿਕਰ ਕਰ, ਜਦੋਂ ਤੈਨੂੰ ਮੈਂ ਕਿਹਾ ਮੈਂ ਤੇਰੇ ਨਾਲ ਆ, ਜੇ ਕੋਈ ਗੱਲ ਤੇਰੇ ਮਨ ਚ ਹੁੰਦੀ ਨਾ ਮੈਨੂੰ ਦੱਸਿਆ ਕਰ, ਮੈਂ ਬਣਾਉਂਗਾ ਸਮੇਂ ਤਾਂ ਮੇਰੇ ਸਾਹਮਣੇ ਆਉਂਦੇ ਨਾ, ਮੈਂ ਬਣਾਉਂਗਾ ਦੀ ਰੇਲ ਧਰ ਕੇ। ਤੂੰ ਵੈਸੇ ਦੀ ਵਾਲੀ ਗਰਮ ਰਹਿਨੀ ਹੈ ਨਾ। ਨਹੀਂ ਗਰਮ, ਮੈਨੂੰ ਪਤਾ ਕੀ ਆਏ ਹੁੰਦਾ ਵੀ ਜਿਹੜਾ ਬੰਦਾ ਨਹੀਂ ਬੋਲਦਾ ਇਹਦਾ ਮਤਲਬ ਇਹ ਥੋੜੀ ਮੈਨੂੰ ਜਾ ਕੇ ਢਾਏ ਲੋ, ਨਰਵਾਈ ਦਾ ਲੋਕ ਫਾਇਦਾ ਉਠਾਉਂਦੇ ਨੇ, ਤਾਂ ਹੀ ਕਹਿੰਦੇ ਤੂੰ ਛੇਤਰ ਕੱਢ ਲੈ। ਚੱਲ ਦੇਖਦੇ ਆ ਹੁਣ ਇਸ ਵਾਰ ਆਉਂਦੇ ਫਿਰ ਗੱਲ ਕਰਦੇ ਉਹਨਾਂ ਨਾਲ। ਹਾਂ ਤੂੰ ਵੀ ਨਾ ਜਾਲੇ ਡਰਿਆ ਜਾ ਕਰ, ਕੁਛ ਨਹੀਂ ਹੁੰਦਾ, ਤੇਰੀ ਵੱਡੀ ਭੈਣ ਤੇਰੇ ਨਾਲ ਖੜੀ। ਮੈਂ ਤਾਂ ਗੱਲ ਹੀ ਨਹੀਂ ਕਰ ਦਿੰਦੇ, ਮੈਂ ਤਾਂ ਮੂਹਰੇ ਕਰਦੇ ਨਹੀਂ, ਆਪ ਹੀ ਤੁਹਾਡੇ ਮਾਂ ਪੁੱਤ ਮੂਹਰੇ ਹੋ ਜਾਂਦੇ, ਨਾਲੇ ਕੋਈ ਗੱਲ ਨਹੀਂ ਕਰਦੇ ਉਹਨਾਂ ਨਾਲ ਚੱਜ ਦੀ ਹੈ। ਅਗਲੇ ਨੂੰ ਮਾੜਾ ਚੰਗਾ ਬੋਲਣਗੇ, ਗੋ ਇਹਨਾਂ ਨੂੰ ਮਾੜਾ ਚੰਗਾ ਬੋਲ ਦੇਣਗੇ, ਬਸ ਐਂ ਗੱਲ ਨਿਬੜ ਜਾਂਦੀ ਆ, ਬਸ ਇੱਕ ਦੂਜੇ ਨੂੰ ਐਂ ਕਰੀ ਜਾਂਦੇ ਆ। ਤੇਰੀ ਸੱਸ ਤੋਂ ਤਾਂ ਸਵਾ ਨਹੀਂ ਉੱਠਦੀ, ਉਹੀ ਪਾਣੀ ਚ ਮਧਾਣੀ ਵਾਲਿਆ ਕੰਮ ਹੋ ਰਿਹਾਗਾ, ਨਾ ਤਾਂ ਕੋਈ ਸਾਵੇ ਨਾ ਜਾਵੇ, ਸਾਧਨ ਲੜਾਈ ਆ ਉਹਦੀ। ਹਾਂ ਜਿਵੇਂ ਮਰਜ਼ੀ ਕਰਾ ਲਓ, ਤੇਰੇ ਨਾਲ ਲੜਪੀ ਮੇਰੇ ਨਾਲ ਲੜਪੀ, ਜਿਹੜਾ ਕੰਮ ਕਰਨਾ ਉਹ ਕਰਦੀ ਨਹੀਂ ਹੈਗੀ। ਚੱਲ ਕੋਈ ਨਾ, ਚੱਲ ਤੂੰ ਜਾ, ਮੈਂ ਲਿਆਉਣੀ ਧਨੀਆ ਤੋੜ ਕੇ। ਇੱਕ ਗੱਲ ਦਾ ਤਾਂ ਮੈਨੂੰ ਵੀ ਡਰ ਮਾਰਦਾ ਵੀ ਜੇ ਕਿਤੇ ਮਨਿੰਦਰ ਨੂੰ ਇਹ ਪਤਾ ਲੱਗ ਗਿਆ ਵੀ ਪਹਿਲਾਂ ਮੈਂ ਵੀ ਉਹਨਾਂ ਨਾਲ ਮਿਲੀ ਹੋਈ ਸੀ, ਵਿਚਾਰੀ ਮੇਰੇ ਤੇ ਕਿੰਨਾ ਯਕੀਨ ਕਰਦੀ ਹੈ, ਇਹਦਾ ਤਾਂ ਯਕੀਨ ਟੁੱਟ ਜੂਗਾ। ਚੱਲ ਮਨਾ, ਮੈਂ ਕਿਹੜਾ ਦਿਲੋਂ ਮਾੜਾ ਚਾਹੁੰਦੀ ਇਹਦਾ, ਜੇ ਮੈਂ ਇਹ ਕੰਮ ਨਾ ਕਰਦੀ ਕੀ ਪਤਾ ਇੱਥੇ ਹੁਣ ਕੌਣ ਹੁੰਦੀ ਕੌਣ ਨਾ ਹੁੰਦੀ। ਚੱਲ ਮੈਨੂੰ ਤਾਂ ਫਿਰ ਵੀ ਇਹਦੇ ਤਰਸ ਆ ਗਿਆ, ਨਹੀਂ ਜੇ ਮੇਰੀ ਜਗ੍ਹਾ ਤੇ ਕੋਈ ਹੋਰ ਹੁੰਦੀ ਜਾਂ ਹੁੰਦਾ, ਹੁਣ ਨੂੰ ਤਾਂ ਇਹਨਾਂ ਨਾਲ ਬੇੜੇ ਗਰਕ ਹੋ ਜਾਂਦਾ। ਚੱਲ ਵਧੀਆ, ਹੁਣ ਤਾਂ ਬਚਤ ਰਹਿ ਗਈ। ਚੱਲ ਜੇ ਮਨਿੰਦਰ ਨੂੰ ਪਤਾ ਲੱਗੂਗੀ, ਉਹ ਤਾਂ ਉਹਨੂੰ ਵੀ ਪਤੀ ਹੈ ਵੀ ਮੈਂ ਕਿਹੜਾ ਇਹਨਾਂ ਦਾ ਕੋਈ ਮਾੜਾ ਕਰਦੀ ਹਾਂ, ਫਿਰ ਮੈਂ ਸਾਰੀ ਸੱਚਾਈ ਉਹਨਾਂ ਦੀ ਵੀ ਇਹਨਾਂ ਨੂੰ ਦੱਸ ਕੇ ਫੇਰ ਹੀ ਸਾਂਭ ਲਊਂਗੀ, ਪਰ ਮੈਨੂੰ ਲੱਗਦਾ ਨਹੀਂ ਵੀ ਇਹਨਾਂ ਨੂੰ ਪਤਾ ਲੱਗੂਗਾ। ਚੱਲ ਯਾਰ ਲਿਆਵਾਂ ਪੈਸੇ, ਉਹ ਮਾਤਾ ਤੂੰ ਪਿੱਛੋਂ ਹੀ ਆਵਾਜ਼ ਆਇਆ ਕਰ, ਜੇ ਕਿਸੇ ਕੰਮ ਜਾਣਾ ਹੋਣਾ ਤੂੰ ਨਾ ਕੋਈ ਕੰਮ ਬਣਦੀ। ਕਿਉਂ ਹੁਣ ਮਾਂ ਇੱਡੀ ਮਾੜੀ ਲੱਗਣ ਲੱਗ ਗਈ ਵੇ? ਗੱਲ ਮਾੜੀ ਦੀ ਨਹੀਂ ਹੈਗੀ, ਬੈਂਕ ਜਾਂਦਾ ਸੀਗਾ ਪੈਸੇ ਕਢਾ ਕੇ ਲਿਆਉਂਦਾ ਸੀ, ਹੁਣ ਤੂੰ ਮਗਰਵਾਏ ਮਾਰੀ, ਤੇਰੇ ਕੋਲੋਂ ਤਾਂ ਆਇਆ ਹੁਣ ਮੈਂ। ਤਾਂ ਤੈਨੂੰ ਪੁੱਛਦੀ ਆ ਵੀ ਸਰਪੰਚ ਨਾਲ ਕੋਈ ਦੁਬਾਰੇ ਗੱਲ ਹੋਈ? ਕਿੰਨੇ ਚ ਕਹਿੰਦਾ ਵੀ ਨਿਬੜੂਗਾ? 35 ਲੱਖ ਕਹਿੰਦਾ ਹੋਊ, ਕਹਿੰਦਾ 35 ਲੱਖ ਦੇ ਦਿਓ ਬਸ ਨਿਬੜ ਜੂਗਾ। ਚੱਲ ਮੇਰੀ ਗੱਲ ਸੁਣ, ਕੇਰਾ ਫਾਹਾ ਵੱਡਿਆ ਜੋ ਆਪਣਾ ਖਹਿੜਾ ਛੁੱਟ ਜੂ ਇਹੀ ਨਾਲੋਂ। ਨਾਲ ਇੱਕ ਗੱਲ ਹੋਰ ਸੁਣ ਲਾ ਭਾਈ, ਮੈਂ ਤਾਂ ਦੇਖ
ਗੱਲ ਤਾਂ ਤੇਰੀ ਠੀਕ ਹੈ ਮਾਂ, ਕੁੜੀ ਤਾਂ ਲਿਆਉਣੀ ਪਊਗੀ ਉਹਨਾਂ ਨੂੰ, ਪਰ ਜਿਹੜਾ ਲਿਖਤੀਨਾਮਾ ਕੀਤਾ ਉਹਦਾ ਕੀ ਕਰਾਂਗੇ ਦੱਸ? ਲਿਖਤੀਨਾਮੇ ਨੂੰ ਆਪ ਕੀ ਉਹ ਪੂਰ ਉਤਰ ਗਏ? ਹਾਂ ਉਹਦੇ ਵਿੱਚ ਐਂ ਲਿਖਿਆ ਸੀਗਾ ਵੀ ਲੈ ਭਾਈ ਅਸੀਂ ਇਹਨਾਂ ਦੇ ਕੁੜੀ ਗੋਦ ਪਾਉਣੇ ਆਗੇ ਤੇ ਇਹ ਆਪਦਾ ਕੇਸ ਵਾਪਸ ਲੈਂਦੇ ਆ, ਉਹਨਾਂ ਨੇ ਕੇਸ ਅਜੇ ਤੱਕ ਵਾਪਸ ਲਿਆ ਨਹੀਂ, ਅਸੀਂ ਆਜੀ ਕੁੜੀ ਲੈ ਕੇ ਆਉਣੇ ਆ ਤੋਂ ਜਾ ਕੇ। ਹਾਂ ਜਦੋਂ ਤੁਸੀਂ ਨਹੀਂ ਪੂਰ ਉਤਰੇ ਫਿਰ ਕੋਈ ਸ਼ਰਤ ਨਹੀਂ ਮੰਨੀ ਜਾਂਦੀ। ਹਾਂ ਉਹ ਤਾਂ ਪਿੰਡ ਦੇ ਵਿੱਚ ਰੌਲਾ ਪਈ ਜਾਂਦਾ, ਲੋਕ ਕਦੇ ਕੁਛ ਕਹਿੰਦੇ ਮੈਨੂੰ, ਕਦੇ ਕੁਛ ਕਹਿੰਦੇ, ਉਹਦੇ ਉਹ ਮਿਸ ਲਾਪੜੇ ਜੇ ਖਾਂਦਾ ਰਹਿ ਗਿਆ ਉਹਨਾਂ ਦਾ ਮੁੰਡਾ। ਮੇਰੀ ਗੱਲ ਸੁਣ ਲਾ, ਕੋਈ ਨੀ, ਉਹਨਾਂ ਨੂੰ ਤਾਂ ਰੱਬ ਲੈਣ ਆਇਆ ਹੋਇਆ, ਉਹ ਹੁਣ ਹਕਾਰੇ ਪਏ ਨੇ, ਉਹਨਾਂ ਨੂੰ ਕਿਸੇ ਦਾ ਡਰ ਡੁੱਕਰ ਹੈ ਨੀ। ਹੁਣ ਪਹਿਲਾਂ ਝੋਰਾ ਹੁੰਦਾ ਸੀ ਵੀ ਸਾਡੇ ਲਾਦ ਹੈ ਨੀ, ਹੁਣ ਅਗਲੇ ਨੂੰ ਐ ਵੀ ਇਸ ਤੋਂ ਲਾਦ ਵਾਲੇ ਹੋ ਗਏ। ਉਹੀ ਤਾਂ ਗੱਲ ਆ ਨਾ, ਦਿਮਾਗ ਖਰਾਬ ਹੋ ਗਿਆ, ਦਿਮਾਗ ਸਾਰਾ ਖਰਾਬ ਕੀਤਾ ਫੁੱਫੜ ਨੇ, ਠੀਕ ਹੈ, ਉਹਨੇ ਆ ਕੇ ਭਰਿਆ ਇਹਨਾਂ ਨੂੰ। ਦੂਜੀ ਗੱਲ, ਫਿਰ ਫੁੱਫੜ ਦਾ ਕੀ ਗਿਆ? ਉਹਦੇ ਮਗਰ ਲੱਗ ਕੇ ਫੁੱਫੜ ਦਾ ਕੀ ਗਿਆ? ਉਹ ਗਿਆ ਤਾਂ ਕੁਛ ਵੀ ਨਹੀਂ, ਘਰ ਪੱਟਣ ਵਾਲਾ ਹੈਗਾ, ਆਪਣਾ ਤਾਂ ਸਾਰਾ ਕੁਛ ਹੀ ਜਾਈ ਜਾਂਦਾ ਦਿਖਦਾ ਮੈਨੂੰ। ਹੈ ਉਧਰੋਂ ਤਾਂ ਆਹ ਬੁਲਬੁਲ ਨੇ ਤੰਗਲੀ ਲਾ ਲਈ ਆਪਣੇ ਘਰ ਨੂੰ, ਉਧਰੋਂ ਇਹ ਲਾਈ ਬੈਠਾ, ਮੇਰੇ ਕੋਲੇ ਕੀ ਰਹਿ ਜੂਗਾ? ਮਗਰ ਗੱਲ ਤਾਂ ਉਹੀ ਹੈ, ਫਿਰ ਕਾਲੇ ਵਰਗੇ ਆਪ ਨਹੀਂ ਨਾ ਅਕਲ ਦਿਮਾਗ ਤੋਂ ਕੰਮ ਲੈਂਦੇ ਹੈਗੇ, ਨਿਬੇੜ ਲਾ, ਠੀਕ ਹੈ, ਸਾਰੀ ਜ਼ਮੀਨ ਤਾਂ ਨਹੀਂ ਮਿਲਦੀ, ਜੇ ਤੂੰ ਕਹਿੰਦਾ ਵੀ ਤੇਰਾ ਹਿੱਸਾ ਉਹ ਦੇ ਦਿੰਦੇ ਆ, ਨਹੀਂ ਜਿਹੜਾ ਜਵਾਗੜੀ ਦਾ ਹਿੱਸਾ ਉਹ ਦੇ ਦਿੰਦੇ ਆ, ਵੀ ਤੁਸੀਂ ਆਪਦਾ ਗੁਜ਼ਾਰਾ ਕਰ ਲਓ, ਕੀ ਲੈਣਾ ਲੜਾਈਆਂ ਤੋਂ, ਇਹਨੇ ਵੱਡਾ ਦੁਖੀ ਹੋ ਕੇ ਮਰ ਜਾਣਾ। ਪਹੁੰਚਦੇ ਨਹੀਂ ਉਹਨਾਂ ਨੂੰ ਤਾਂ ਬਾਲਾ ਲਾਲਚ ਮਾਰੀ ਜਾਂਦਾ ਪੁੱਤ, ਮੇਰੀ ਗੱਲ ਸੁਣ ਲਾ, ਜਦੋਂ ਅਗਲਾ ਤਾਂ ਆਪਾਂ ਨੂੰ ਉਹਦਾ ਸਿਰੇ ਦਾ ਦੁਸ਼ਮਣ ਸਮਝਦਾ, ਠੀਕ ਹੈ, ਉਹਨਾਂ ਨੇ ਤਾਂ ਕੋਈ ਰਹਿਮ ਨਹੀਂ ਕਰਿਆ ਵੀ ਇਹਨਾਂ ਨੇ ਸਾਨੂੰ ਉਹਦਾ ਜਵਾਕ ਦੇਤਾ, ਫਿਰ ਆਪਾਂ ਕਿਉਂ ਤਰਸ ਕਰੀਏ ਬਈ? ਸੋ ਉਹਦੀ ਪੁੱਠੀਆਂ ਗੱਲਾਂ ਬਣਾਉਂਦੇ ਨੇ, ਉਜੜੀਆਂ ਖੁੱਡਾਂ 'ਚ ਹੱਥ ਮਾਰਦੇ ਆ। ਬੇਬੇ ਮੇਰੀ ਗੱਲ ਸੁਣ, ਇਹ ਗੱਲ ਦਾ ਕੀ ਮਤਲਬ ਬਣਦਾ, ਹਰੇਕ ਬੰਦੇ ਕੋਲ ਲੱਗ ਜਾਂਦਾ ਬੋਲਣ ਵੀ ਮੇਰੀ ਮਾਂ ਉਹਦੀ ਮਾਂ ਨੇ ਮਾਰੀ ਆ, ਦੱਸ ਹੈ ਕੋਈ ਤੂੰ ਕਿਸ ਗੱਲ ਦਾ, ਪੁਰਾਣੀਆਂ ਗੱਲਾਂ ਛੇੜਦਾ ਬਿਨਾ ਗੱਲ ਤੋਂ ਉਹ। ਮੈਂ ਕਹਿਣੂ ਮਾਰੀ ਆ ਉਹਦੀ ਮਾਂ, ਮਾਂ ਤਾਂ ਉਹਦੀ ਰੱਬ ਨੇ ਮਾਰੀ ਆ। ਚੱਲ ਮੇਰੀ ਗੱਲ ਸੁਣ ਲੈ, ਜੇ ਉਹ ਮੇਰੇ ਤੇ ਐਂ ਤੂੰ ਲਾਉਂਦਾ ਤਾਂ ਐਂ ਸਹੀ, ਫਿਰ ਮਾਰੀ ਤਾਂ ਮਾਰੀ ਸੀ। ਹਾਂ ਆਪਾਂ ਤਾਂ ਇਹੀ ਗੱਲ ਕਹਿੰਦੇ ਆ ਵੀ ਜੇ ਆਪਾਂ ਨੂੰ ਮਾੜਾ ਊਂ ਬਣਾਈ ਜਾਂਦੇ ਆ ਲੋਕਾਂ ਕੋਲੇ ਬਣਾਈ ਜਾਂਦੇ ਤਾਂ ਅਸੀਂ ਬਈ ਮਾੜੇ ਆ, ਸਾਡੇ ਨਾ ਉਹ ਨਾ ਵਰਤੋ ਸਾਡੇ। ਉਹੀ ਤਾਂ ਹੈ ਵੀ ਜਦੋਂ ਅਸੀਂ ਹੈਗੇ ਇੰਨੇ ਮਾੜੇ ਆ, ਫਿਰ ਸਾਡੀ ਕੁੜੀ ਤੂੰ ਆਪਦੀ ਧੀ ਕਿਉਂ ਬਣਾਈ ਹੈ? ਬਸ ਠੀਕ ਹੈ, ਤੂੰ ਐਂ ਕਰ, ਠੀਕ ਹੈ, ਤੂੰ ਮਾੜਾ ਅਮਨਿੰਦਰ ਨੂੰ ਵੀ ਦੱਸ ਦੇ ਬਈ ਅਸੀਂ ਕੁੜੀ ਨੂੰ ਲੈ ਕੇ ਆਉਣੇ ਆ ਤੇ ਆਪਾਂ ਚੱਲਦੇ ਆ, ਮੈਂ ਪੈਸੇ ਕਢਾ ਲਿਆ ਦੀ ਲੋੜ ਨਹੀਂ, ਇਹ ਤਾਂ ਫੇਰ ਕੰਜਕੜੇ ਇਸ ਪਾਲੂ, ਫੇਰ ਉਹਨਾਂ ਦਾ ਪੱਖ ਲਊਗੀ। ਹੋਰ ਬੈਂਕ 'ਚ ਨਾ ਲੰਚ ਟਾਈਮ ਹੋ ਜਾਊਗਾ, ਤੂੰ ਐਂ ਦੇਖ ਲੈ ਵੀ ਮੈਨੂੰ ਜਾ ਆਉਂਦੇ ਪੈਸੇ ਕਢਾ ਲੈ ਆਉਂਦੇ, ਹੈ ਇੱਕ ਪਾਸੇ ਮੈਨੂੰ ਜਾ ਬਣੇ ਵੇੜ ਤੇ ਬਾਅਦ ਤੂੰ ਕਾਲੇ ਨੂੰ ਤਾਂ ਮੈਂ। ਚੰਗਾ ਚੰਗਾ ਚੰਗਾ, ਹਾਂ ਕੋਈ ਨਹੀਂ, ਕਰਦਾ ਹੱਲ ਮੈਂ ਇਹਦਾ, ਕਿੱਥੇ ਗਿਆ ਕਿੱਲ ਜਾ, ਕਿਹੜਾ ਬੇੜਾ ਹੋ ਗਿਆ ਦੱਸ, ਅੰਦਰੀ ਖਾਨੀ ਕੀ ਕਰੀ ਜਾਂਦਾ ਰਕੀਨ, ਵੀ ਦੱਸ ਪੈਸੇ ਹੀ ਰੱਖਣੇ ਹੈਗਾ, ਕਿੱਡਾ ਕ ਵੱਡਾ ਕੰਮ। ਹਾਂ ਚਾਹ ਪਾਣੀ ਪੀਣ ਲੱਗ ਗਏ ਹੋਣੇ, ਤੂੰ ਵੀ ਬਸ ਨੂੰ ਦੂਹਰੇ ਗੱਲ ਚ ਸਫਾਈਆਂ ਦੇ ਕਰ, ਵਕੀਲਣੀ ਬਣ ਕੇ ਤੈਨੂੰ ਪੁੱਛਿਆ ਮੈਂ, ਆਪਦੇ ਕੰਮ ਕਰਨੀ ਧਿਆਨ ਰੱਖ ਲਿਆ ਕਰ। ਕਿੰਨਾ ਚਿਰ ਲਾਤਾ ਵੀ ਅੰਦਰ, ਤੈਨੂੰ ਐ ਨੀ ਪਤਾ ਵੀ ਵੇਲੇ ਸਿਰ ਕੋਈ ਕੰਮ ਆਪਦਾ ਨਿਬੇੜ ਲਿਆ ਕਰੀਏ? ਵੀ ਥੋੜੇ ਪੈਸੇ ਸੀਗੇ, 35 ਲੱਖ ਰੁਪਇਆ ਥੋੜਾ ਹੁੰਦਾ ਗਾ, ਮਸਾ ਕਿਤੇ ਜਗ੍ਹਾ ਬਣਾ ਕੇ ਰੱਖ ਕੇ ਅਲਮਾਰੀ 'ਚ, ਚਾਬੀ ਜੀ ਮੈਂ ਟਰੰਕ 'ਚ ਰੱਖ ਦਿੱਤੀ ਨਾ। ਚੱਲ ਮੇਰੀ ਗੱਲ ਸੁਣੋ, ਹੁਣ ਮੇਰੇ ਨਾਲ ਬਾਣੀਆਂ ਗੱਲਾਂ ਨਾ ਮਾਰ ਤੇ ਆਪਦਾ ਚੱਲੀਏ, ਗਾਹੇ ਨੀ ਪਤਾ ਉਹ ਵੀ ਜਿਆ ਵੱਡਾ ਕੀ ਕੰਜਰ ਕਲੇਸ਼ ਪਾ ਲੇ। ਹੋਣ ਦੇ ਨਾ ਕੰਜਰ ਕਲੇਸ਼ ਹੁੰਦਾ, ਅੱਜ ਹੋਣ ਦੇ ਕੋਈ ਗੱਲ ਦੇਖੀ ਜਾਊਗੀ ਅੱਜ। ਓਹ ਹੋ ਹੁਣੇ ਤਾਂ ਤੁਸੀਂ ਬਾਹਰੋਂ ਆਏ ਹੋ, ਹੁਣ ਕਿੱਧਰ ਜਾਣਾ ਤੁਸੀਂ? ਮੇਲੇ ਜਾਣਾ ਸੀ, ਮੇਲੇ ਚੱਲਣਾ ਤੂੰ? ਨਾ ਮਾਂ ਮੈਂ ਤਾਂ ਨਹੀਂ ਜਾਣਾ, ਤੇਰੀ ਉਮਰ ਆ ਮੇਲੇ 'ਚ ਜਾਂਦੀ, ਤੂੰ ਜਾ। ਬੋਲਦੀ ਦੇਖ ਕੇ ਮੈਂ ਜਵਾਬ ਤਾਂ ਬਥੇਰੇ ਤਿੱਖੜੇ ਦੇਣੇ ਆਉਂਦੇ ਨੇ। ਆਹੀ ਕੁਛ ਤਾਂ ਸਿਖਾਇਆ ਇਹਦੇ ਮਾਂ ਪਿਓ ਨੇ, ਮੈਂ ਤਾਂ ਮੇਰੇ ਮਾਂ ਪਿਓ ਨੇ ਤਾਂ ਬਹੁਤ ਕੁਛ ਸਿਖਾਇਆ, ਜੇ ਤੁਹਾਨੂੰ ਵੀ ਮਾੜਾ ਮੋਟਾ ਕੁਛ ਸਿਖਾਇਆ ਹੁੰਦਾ ਨਾ ਤਾਂ ਜਾ ਨੌਬਤ ਹੀ ਨਾ ਆਉਂਦੀ। ਚੁੱਪ ਚਾਪ ਨਾ, ਜਿਹੜਾ ਤੇਰਾ ਕੰਮ ਆ ਉਹ ਕਰ ਲਾ, ਜਿੱਥੇ ਮੈਂ ਜਾਣਾ ਜੇ ਅੱਗੇ ਪਿੱਛੋਂ ਆਵਾਜ਼ ਮਾਰਦੀ ਆ ਨਾ ਸਾਬ ਲਾਲੀ। ਮੈਂ ਪੁੱਛੇ ਆ ਵੀ ਕਿੱਥੇ ਜਾਂਦੇ ਹੋ? ਕਿੱਥੇ ਜਾਂਦੇ ਆ? ਕਾਲੇ ਕੋਲੇ ਜਾਂਦੇ ਆ। ਲੈ ਦੱਸ ਹੁਣ ਜੇ ਉਹਦੇ ਕੋਲ ਕੀ ਲੈਣ ਜਾਣੇ, ਜਦੋਂ ਤੁਹਾਨੂੰ ਵੇਖ ਨਹੀਂ ਹੰਗਦਾ ਤੇ ਉੱਥੇ ਕੀ ਹੁਣ ਕੰਜਰ ਕਲੇਸ਼ ਕਰਕੇ ਆਉਂਗੇ? ਅਸੀਂ ਕੁੜੀ ਲੈਣ ਜਾਂਦੇ ਹਾਂ, ਬਸ ਸੁਣ ਲਈ ਮੇਰੀ ਗੱਲ, ਮੈਂ ਆਪਦੀ ਕੁੜੀ ਉੱਥੋਂ ਲੈ ਕੇ ਆਉਂਗਾ, ਮੈਂ ਉਹਨਾਂ ਨੂੰ ਕਿਉਂ ਦੇਵਾਂ ਕੁੜੀ ਆਪਦੀ? ਕਮਾਲ ਕਰਦੇ ਹੋ ਤੁਸੀਂ, ਮੈਨੂੰ ਐਂ ਦੱਸੋ ਕਦੇ ਕੁੜੀ ਨੂੰ ਗੋਦ ਪਾਤੀ, ਕਦੇ ਉਹ ਤੋਂ ਵਾਪਸ ਲਿਆਂਦੀ, ਇਹ ਕੀ ਗੱਲ ਬਣਦੀ ਆ? ਉਹ ਫਿਰ ਉਹਨੇ ਗੱਲ ਆਪਦੀ ਪੂਰੀ ਕੀਤੀ ਆ ਜਿਹੜੀ ਗੱਲ ਉਹਨੇ ਮੈਨੂੰ ਕਹੀ ਸੀ, ਪੁੱਗਿਆ ਗੱਲ ਤੇ ਉਹ ਅਗਲਾ ਤਾਂ ਆਪਣੇ ਪੈਰਾਂ ਨੂੰ ਹੋਂਦਾ ਤੁਰਿਆ ਫਿਰਦਾ ਸੀ ਭਾਈ, ਆਪਦੀ ਧੀ ਕਿਵੇਂ ਛੱਡਦੀ ਉੱਥੇ? ਫਿਰ ਕਮਾਲ ਹੋ ਗਈ ਤੇਰੇ ਵਾਲੀ ਯਾਰ। ਅੱਛਾ ਜੇ ਉਹ ਜਿਵੇਂ ਉਹ ਕਰੀ ਜਾਂਦੇ ਆ ਆਪਾਂ ਵੀ ਉਵੇਂ ਕਰਨ ਲੱਗ ਜੂ ਤੇ ਕਰਨਾ ਹੀ ਪਊਗਾ ਫਿਰ, ਜਦੋਂ ਅਗਲਾ ਮੁੱਕਰ ਗਿਆ ਉੱਥੇ ਆਪਾਂ ਮੁੱਕਰ ਜਾਂਦੇ ਆ, ਆਪਾਂ ਆਪਦੀ ਕੁੜੀ ਲੈ ਕੇ ਆਉਣੇ ਆ। ਦੱਸ ਮੈਂ ਸਹੀ ਦੱਸਾਂ, ਆਹ ਗੱਲਾਂ ਕਰਕੇ ਨਾ ਤੁਸੀਂ ਹੋਰ ਗੱਲ ਵਧਾਓਗੇ, ਕੋਈ ਗੱਲ ਨਹੀਂ ਟਿਕਦੀ ਨਹੀਂ ਆਹ ਗੱਲਾਂ ਨਾਲ, ਤੇ ਨਾ ਟਿਕਣ ਦੀ ਗੱਲ ਤਾਂ ਪਹਿਲਾਂ ਵੀ ਨਹੀਂ ਟਿਕਦੀ ਗੱਲ ਮੈਂ ਕੀ ਕਰਤਾ, ਮੈਂ ਮੇਰੇ ਕੋਈ ਸਿਆਪੇ ਨਹੀਂ ਪਾਏ। ਗੱਲ ਸੁਣ ਲੈ ਮੇਰੀ, ਮੈਂ ਤੈਨੂੰ ਦੱਸਤਾ ਸਾਡੀ ਗੱਲ ਦੇ ਵਿੱਚ ਨਾ ਬਾਹਲਾ ਬੋਲਿਆ ਕਰ, ਲੱਗ ਗਈ ਨਾ ਸਮਝ ਤੈਨੂੰ? ਮੈਂ ਕੁੜੀ ਨੂੰ ਲੈ ਕੇ ਆਊਂਗਾ ਤਾਂ ਲੈ ਕੇ ਆਊਂਗਾ, ਠੀਕ ਹੈ ਨਾ? ਚੱਲ ਮੈਂ ਚੱਲੀਏ। ਆਹੋ ਆਹੀ ਜਿੱਦਾਂ ਕਰਕੇ ਤਾਂ ਹੁਣ ਤੱਕ ਇੱਥੇ ਪਹੁੰਚੇ ਹੋ, ਜੇ ਕਿਸੇ ਦੀ ਗੱਲ ਮੰਨੀ ਹੁੰਦੀ ਨਾ ਸਿਆਣੇ ਬੰਦੇ
तेरे पिछे लग के मैं कुड़ी फड़ाई सी गाय ठीक है ना तेरिया गल पिछे लग के नहीं सिर्फ आपके लालच नु फड़ाई सी वी ओ केस वापस ले लूगा लालच भी नहीं आया पूरा दस कितने गल हुई है पूरी ओहो लालच नहीं पूरा आया तो हुण क्यों गल वधाउने हो जे कुड़ी कुड़ी छड़ दी उथे जो करना मैं मां ने करना ठीक है अपने घर वास्ते करना हां मां दे लगो मगर अगे मां ने अपना बहुत पूनिया पाती है ना मैं तेरे मगर लग जिए बोल दी देख ले किवें कम कर आपदा हां इस तरह आ जावा।